श्रीकाल जी, मेरे वालों सारिया नूं अज चलो रब की मेहर होगी, बारिश बहुत हो रही है बाहर ज़्यादा। चलो असी हूँ अज गुरमुख भाई का फोन आया था ढींसा साहब का, वो कहता अपना माड़ा जहा घूम फिर के आना कि बारिश पैंती जी। चल कई दिन का कहता, मैं चल तेन घुमा लियाँगा, जिस दिन मीह पेगा तेन पक्का लेके जाऊँगा। चलो अज भी रब ने सुन ली, मीह भी पै गया, हूँ आप चलते हाँ घूम, तुम दिखा के आवेंगे रोपड़ चलते हैं, उत्तर थोड़ा काम जहा भी करके आना। चलो नाले तुहानूं दिखावांगे सतलुज दरिया के बारे दसांगे, वीडियो बनावांगे उत्थे सारी। चलो चलते हैं हुण दरिया को, बाहर बारिश बहुत हो रही है। ये देखो जी बारिश बहुत ज़्यादा हो रही है। ढींसा साहब कहते असीं घूमण जाना है, घूमण जाना है, महां चलो घुमा लिया हुणे आ। चलो पहाड़ी एरिए तां नहीं जा सकते जी बारिश च, चलो हद यही है भी आपां चमकौर साहब दे एरिए, साडे एरिए बथेरा वधिया लोकेशन आ, ठंडा एरिया, अज बारिश भी गुजर रब ने मेहर हो गया। बारिश बहुत ज्यादा हो रही है जी, जिन्ना कह दो बट्टा पर पानी टपाया पै जी अज का जी। लो जी हुण असीं पहुँच गए हाँ, तुहानूं वीडियो राही सारा दिखावांगे। ढींसा साहब कही जांदे कही जांदे थे घूमण घूमण करी जांदा था, घूमण जाणा। चलो अज रब ने भी सुन ली, वधिया मीह पै गया, मौसम भी ठंडा हो गया और माहौल भी एन वधिया हो गया, शिमले वाला माहौल बिल्कुल साडे बनया होया। इस करके मैं ढींसे नूं फोन करिया, मैं कहा भी चल भाई चलीए, तेरा जलांबा जिहा तारिया वा। कहना कित्थे लेके जाऊंगा, मैं ले के तेनूं किते नहीं जांदा, और नेड़े ही लेके जाऊंगा किते। हुण मिलो जी ढींसे नूं। सति श्री अकाल जी। होर फिर ढींसा साहिब क्या हाल चाल है तेरा? हाल बहुत वधिया जी, मौसम ठंडा हो गया जी, मीह पै गया, फिर अज आपां प्रोग्राम बना लिया जी पहाड़ां कि घूमण दा। अच्छा, हुण आपां इस टाइम दरिया ते खड़े हां जी, इंजॉय करदे हां दरिया ते खड़ के। अच्छा ढींसे, मन लगता बई तेरा दरिया चुरे आके के नहीं? बहुत वधिया जी, बहुत वधिया जी, मौसम बहुत सोहना होया है जी, चारे पासे हरियाली ओ हरियाली, ठंडा मौसम है, शिमला ही है जी किस्म दा जी, एन वधिया लगदा, बहुत वधिया जी, फुल एंजॉय है जी उरे तां। ये जिहड़ा मतलब अपने धर्मशाला च बदल पट्टे जी, इहदे करके इह जिहड़ा पानी पिछे ते आ रहा है, ये बहुत ज़्यादा ओवर है पानी, जिहड़ी अपने नीलों नूं नहर जांदी आ उह वी इत्थे ते जांदी आ, उह वी तुहानूं दिखावांगे। उत्थे फुल पानी फुल फाट खोले होए ने पूरे, पूरा ओपन कराया उधर नूं, हो ढींसा आ जिथे आपां खड़े आ जी, आ पूरा फुल पानी आ जी उपर तक, आ देखो जी बहुत दूर तक फुल पानी आ जी, इह यानी मतलब इत्थों सतलुज नूं परे नूं दरिया नूं जांदा, इक इधर नूं जांदा जी नहर नूं रस्ता, दो तीन पुल इत्थों फड़दे ने जी, यानी लोकेशन बहुत वधिया ना, बदल बहुत वधिया जी, यानी शिमले गए होए समझ लो जी, इक किस्म दे दरिया ते आ चीज बणी होई आ जी। गुरुद्वारा टिब्बी साहब आ वीरे, अच्छा वो भी थोड़ा दिखावे, टिब्बी साहब गुरुद्वारा के भी हेड पर दिखावे। चलो हाथ तो उत्ते नहीं मत्था, तो नहीं मत्था भी टेक के थोड़ा अंदर से भी दिखा देंगे, किसी दिन फिर बनावे अंदर से वधिया। होर ढींसा सुना कोई गलबात फिर? बस जी बहुत वधिया जी, मीह पै गया, तेरी अरदास पूरी होगी तेरी? हाँ जी, पिंड चो निकल के आए हूँ, दरिया के कंढे से लावे जी, अज शाम तक रहेंगे, बाकी ये प्रोग्राम बनया गाह भी घूम गए जी। होर सप तो बहुत डरता जी, ये सप तो इन्ना डरता, ये मच्छी तलाओ थोड़ा वीडियो देखे जी, उत्थे ना कि छोटा जहा सप फिर दो फुट का, मैं कहना वो तो इन्ना डरता है, ये रात को उत्थे जाता ही नहीं, तलाब ढींसा इन्ना डरता कहते हैं भाई, जिहड़ा तां लाईदा जी सप तो वैसे ही डर लगता जी पहले तो। आपां जी बाबा नाग भाग नूं मानदे आ जी, कोट गंगू राज मेला बहुत तकड़ा लगता, उत्थे जी जद तो असीं मत्था टेकण लगे, जानी बाबा जी दे आपां नाग देवता नूं इन्ना मानदे आ, जद तो असीं इहनां नूं कुछ नहीं कहिंदे हैगे, जानी डरे मन च बैठे आ बाबे नाग भाग दा जी। नहीं मतलब हुण तूं आपां असीं पुल पर चढ़न लगे रे तां वी कहिंदा नहीं, मैनूं तां डर लगदा पुल ते, डरदा कहिंदे तूं इन्ना भाई, क्या गल वजह? डरदा तां नहीं हैगा जी, जिंदगी आ जी, वैसे माड़ा मोटा डर के चलना चाहीदा, मैं गल सही आ भाई, जिंदगी आ वार वार नहीं मिलनी, इक वार मिलनी आ, जिंदगी नाल इंजॉय करनी आ जी, जिन्ना वधिया उहदे नाल रहोगे उन्ना वधिया, ठीक आ, सेफ्टी नाल चलूंगे वधिया, हां जी सब तो वधिया जी है। होर ਬਸ ਠੀਕ ਠਾਕ ਜੀ, ਹੋਰ ਹੁਣ ਆਪਾਂ ਘੁੰਮਦੇ ਆ ਸ਼ਾਮ ਤੱਕ, ਇੱਧਰ ਇੰਜੋਏ ਕਰਦੇ ਹੁਣ, ਨਾਸ਼ਤਾ ਕਰਦੇ ਆ ਜੀ, ਹੁਣ ਘੁੰਮਣ ਫਿਰਨ ਆਏ ਹੋਏ ਆ, ਉਰੇ ਇਹ ਕਹਿੰਦਾ ਮੈਂ ਘੁੰਮੂ ਘੁੰਮੂ ਕਰੀ ਜਾਂਦਾ ਤਾਂ ਕਈ ਦਿਨ ਦਾ, ਮਹਾਂ ਚੱਲ ਤੈਨੂੰ ਅੱਜ ਲੈ ਕੇ ਹੀ ਜਾਂਦਾ, ਮੀਂਹ ਪੈਂਦਾ ਤਾਂ ਕੁਛ ਸਾਡਾ ਵੀ ਅੱਜ ਵਿਹਲੇ ਤੇ ਅਸੀਂ ਵੀ, ਮਹਾਂ ਚੱਲ ਤੈਨੂੰ ਘੁਮਾ ਕੇ ਲਿਆਉਣਾ ਅੱਜ, ਮਨ ਖੁਸ਼ ਹੋ ਗਿਆ ਜੀ, ਇੱਧਰ ਆ ਗਿਆ ਏਰੀਆ ਜੀ, ਪਹਿਲੀ ਵਾਰ ਦੇਖਿਆ ਜੀ ਅੱਜ। ਕਿੰਨੇ ਸਾਲ ਹੋ ਗਏ ਤੈਨੂੰ ਉਰੇ ਰਹਿੰਦੇ ਜ਼ਿਲ੍ਹਾ? ਕਿੰਨੀ ਉਮਰ ਹੋ ਗਈ ਤੇਰੀ? ਪਹਿਲੀ ਵਾਰ ਆਇਆ ਉਰੇ ਹੈਂ? ਆ ਏਰੀਆ 'ਚ ਦੇਖਿਆ ਜੀ ਪਹਿਲੀ ਵਾਰ ਆ ਜੀ ਆ ਕੇ ਜੀ, ਹੁਣ ਇੱਧਰ ਗਾਹਾਂ ਵੀ ਆਪਾਂ ਜਾਣਾ ਜਿਹੜਾ ਘੁੰਮ ਕੇ ਆਉਣਾ ਪਹਾੜਾਂ ਦੇ ਵਿੱਚ, ਉਹ ਵੀ ਪਹਿਲੀ ਵਾਰ ਜਾਣਾ ਜੀ ਇੱਧਰ ਨੂੰ। ਹਾਂ ਅਸੀਂ ਜਾਣਾ ਜੀ, ਉੱਪਰ ਨੂੰ ਵੀ ਜਾਣਾ, ਉਹ ਵੀਡੀਓ ਬਣਾਵਾਂਗੇ ਉੱਥੇ ਵੀ, ਉਹ ਵੀ ਪਾਵਾਂਗੇ ਵੀਡੀਓ। ਚਲੋ ਜੀ ਹੁਣ ਤੁਹਾਨੂੰ ਦਿਖਾਉਂਦੇ ਉੱਧਰ ਜਾ ਕੇ, ਧੰਨਵਾਦ। ਢੀਂਸਾ ਦਿੱਲੀ ਦੁੱਲੀ ਦਾ ਕਿਆ ਵਿਚਾਰ ਆ ਫਿਰ? ਹੁਣ
ਦਿੱਲੀ ਦਾ ਪ੍ਰੋਗਰਾਮ ਪੂਰਾ ਜੀ ਹੁਣ ਮੀਂਹ ਪੈ ਗਿਆ ਜੀ ਹੁਣ 4-5 ਦਿਨ ਦੀ ਜਾਨੀ ਆਪਾਂ ਨੂੰ ਕੋਈ ਦਿੱਕਤ ਨਹੀਂ ਹੈਗੀ ਹੁਣ ਜਾਨੀ ਸਾਰੇ ਬੰਦੇ ਮੀਂਹ ਨੂੰ ਦੇਖਦੇ ਤੇ ਵੀ ਮੀਂਹ ਪੈ ਜਾਵੇ ਮੀਂਹ ਪੈ ਜਾਵੇ ਮੀਂਹ ਪਏ ਤੇ ਫਿਰ ਲਾ ਕੇ ਆਵਾਂਗੇ ਹਫ਼ਤਾ ਹਫ਼ਤਾ ਹੁਣ ਮੀਂਹ ਵੀ ਪੈ ਗਏ ਜੀ ਹੁਣ ਆਪਾਂ ਸਾਰਿਆਂ ਨੂੰ ਸਹਿਯੋਗ ਦੇਣਾ ਚਾਹੀਦਾ ਜੀ ਇਹ ਇਕੱਲੇ ਕਿਸਾਨ ਦਾ ਨਹੀਂ ਹੈਗਾ ਸਾਰੇ ਧਰਮਾਂ ਦਾ ਜੀ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ ਇਹ ਜਾਨੀ ਸਾਰੇ ਚਾਹੀਦਾ ਜੀ ਦਿੱਲੀ ਹੁਣ ਆਪਾਂ ਦਿੱਲੀ ਜਾਣਾ ਜੀ ਹਫ਼ਤਾ ਲਗਾਉਣਾ ਪੂਰਾ ਜੀ ਉੱਥੇ ਸੇਵਾ ਕਰਨੀ ਆ ਤਨ ਮਨ ਤੋਂ ਜੀ ਉੱਥੇ ਬਜ਼ੁਰਗ ਬੈਠੇ ਨੇ ਨੌਜਵਾਨ ਹੁਣ ਦੇਖ ਲਓ ਘਰੇ ਨੇ ਕੰਮ ਕਾਰ ਕਰਦੇ ਸੀ ਸਾਰੇ ਜੀਰੀ ਦਾ ਕੰਮ ਸੀਗਾ ਜੀ ਹੁਣ ਬਜ਼ੁਰਗ ਸੀਗਾ ਹੁਣ ਨੌਜਵਾਨਾਂ ਨੂੰ ਸਾਥ ਦੇਣਾ ਚਾਹੀਦਾ ਜੀ ਉੱਥੇ ਜਾ ਕੇ ਹਾਂ ਜ਼ਰੂਰੀ ਹੈ ਨੌਜਵਾਨ ਜਾ ਕੇ ਬੈਠਣਗੇ ਜੀ ਉੱਥੇ ਬਜ਼ੁਰਗਾਂ ਨੂੰ ਛੁੱਟੀ ਦੇਵਾਂਗੇ ਜੀ ਹੁਣ ਤੁਸੀਂ ਘੁੰਮਿਓ ਮਾੜਾ ਮੋਟਾ ਪਿੰਡ ਜਾ ਆਓ ਜੀ ਹੁਣ ਆਏ ਜੀ ਦੇਖੋ ਟੂਲ ਪਲਾਜ਼ਿਆਂ ਦੇ ਬਜ਼ੁਰਗ ਬੈਠੇ ਆ ਉਹ ਵੀ ਤੁਹਾਨੂੰ ਦਿਖਾਵਾਂਗੇ ਟੂਲ ਪਲਾਜ਼ੇ ਤੇ ਬੈਠੇ ਬਜ਼ੁਰਗ ਉਹ ਵੀ ਬਜ਼ੁਰਗ ਬੈਠੇ ਆ ਕਿਤੇ ਉੱਥੇ ਦਿੱਲੀ ਧਰਨੇ ਦੇ ਜਿਹੜੇ ਅੜੇ ਬੈਠੇ ਉਹ ਵੀ ਬਜ਼ੁਰਗ ਬੈਠੇ ਜੀ ਵੱਧ ਤੋਂ ਵੱਧ ਇਹੀ ਬੇਨਤੀ ਹੈ ਵੀ ਨੌਜਵਾਨਾਂ ਨੂੰ ਵੱਧ ਤੋਂ ਵੱਧ ਚੜ ਕੇ ਜਾਓ ਸੰਘਰਸ਼ ਨੂੰ ਹੋਰ ਮਜ਼ਬੂਤ ਕਰੋ ਹੁਣ ਆਪਾਂ ਜਾਣਾ ਜੀ 10 ਦਿਨ ਦਾ ਪ੍ਰੋਗਰਾਮ ਬਣਾ ਕੇ ਜਾਣਾ ਜੀ ਘੱਟੋ ਘੱਟ 10-15 ਦਿਨ ਲਾ ਕੇ ਆਵਾਂਗੇ ਦਿੱਲੀ ਜਾਨੀ ਮੋਦੀ ਨੂੰ ਵੀ ਹੱਥ ਬੰਨ ਕੇ ਬੇਨਤੀ ਆ ਵੀ ਜਲਦੀ ਤੋਂ ਜਲਦੀ ਇਹ ਹੱਲ ਕਰੇ ਕਾਨੂੰਨ ਵਾਪਸ ਲਏ ਜਾਨੀ ਸਾਰੇ ਪੰਜਾਬ ਦੀ ਕਿਆ ਆਲ ਵਰਲਡ ਦੀ ਇਹੀ ਉਹ ਆ ਵੀ ਇੱਕ ਬੰਦਾ ਤਾਂ ਇੱਕ ਪਾਸੇ ਹੋਇਆ ਆਲ ਵਰਲਡ ਇੱਕ ਪਾਸੇ ਹੋਇਆ ਵੀ ਇਹ ਮੋਦੀ ਨੂੰ ਫੇਰ ਨਹੀਂ ਸੁਣਾਈ ਦਿੰਦਾ ਵੀ ਮੈਂ ਇਹਨੂੰ ਕੈਂਸਲ ਕਰਾਂ ਮੋਦੀ ਹਜੇ ਕੰਨ ਬੰਦ ਕਰੀ ਬੈਠਾ ਜੀ ਅਵਾਨੀਆਂ ਅਡਾਨੀਆਂ ਦੀ ਸੋਚ ਰਿਹਾ ਜੀ ਉਹ ਕਿਸਾਨ ਦੀ ਨਹੀਂ ਸੋਚ ਰਿਹਾ ਜੀ ਅਵਾਨੀ ਅਡਾਨੀਆਂ ਦਾ ਹੁਣ ਦੇਖ ਲਓ ਜੀ ਯੂਰੀਆ ਨਹੀਂ ਮਿਲਦਾ ਹਾਂ ਇੱਕ ਇੱਕ ਦੋ ਵਾਰ ਯੂਰੀਆ ਪਾਇਆ 10-10, 12-12 ਥੈਲੇ ਯੂਰੀਆ ਦੇ ਮਿਲਦੇ ਨੇ ਕਿਉਂ ਨਹੀਂ ਕਦ ਨਹੀਂ ਮਿਲਦਾ ਕਹਿੰਦੇ ਪਿੱਛੋਂ ਨਹੀਂ ਆ ਰਿਹਾ ਜੀ ਸਟਾਕ ਸਾਰੇ ਗੁਜਰਾਤ ਦੇ ਵਿੱਚੋਂ ਯੂਰੀਆ ਆ ਰਿਹਾ ਜੀ ਇਹ ਸਾਰੀਆਂ ਚੀਜ਼ਾਂ ਨੂੰ ਆਪਾਂ ਨੂੰ ਪਰੇਸ਼ਾਨ ਹੋ ਰਹੇ ਹਾਂ ਜਿਹੜੀ ਮਰਜ਼ੀ ਚੀਜ਼ ਲਾ ਲਓ ਮਹਿੰਗਾਈ ਵਧਾਤੀ ਵੀ ਕਿਸਾਨ ਮੋਰਚਾ ਉੱਠ ਜਾਵੇ ਮਹਿੰਗਾਈ ਵਧਾਤੀ ਉਹ ਤੁਹਾਡੇ ਸਾਹਮਣੇ ਕਦੇ ਲਾਈਟਾਂ ਬੰਦ ਕਰ ਦਿੰਦਾ ਉੱਥੇ ਕਦੇ ਕੁਛ ਕਰਾਉਂਦਾ ਕਦੇ ਕੁਛ ਕਰਾਉਂਦਾ ਪਰ ਇਹ ਜਾਨੀ ਇਹਨੇ ਮੋਦੀ ਨੇ ਆਪਣਾ ਪੂਰਾ ਜ਼ੋਰ ਲਾ ਲਿਆ ਇਹਦੀ ਇੱਕ ਵੀ ਬਾਹਰ ਨਹੀਂ ਹਾਲੇ ਤੱਕ ਚੱਲੀ ਜਾਨੀ ਹਜੇ ਤੱਕ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ ਆ ਜਿੰਦਾਬਾਦ ਰਹੂਗੀ ਜਿੰਦਾਬਾਦ ਰਹੂਗੀ ਹਾਂ ਬਾਕੀ ਹਰ ਇੱਕ ਖਾਤਰ ਆ ਜੀ ਇਕੱਲੇ ਕਿਸਾਨ ਖਾਤਰ ਨਹੀਂ ਹਰ ਇੱਕ ਚੀਜ਼ ਹਾਂ ਮੇਰੇ ਵੀਰਾਂ ਨੂੰ ਸਾਰਿਆਂ ਨੂੰ ਬੇਨਤੀ ਵੱਧ ਤੋਂ ਵੱਧ ਦਿੱਲੀ ਪਹੁੰਚੋ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ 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 ਅੱਛਾ ਹੁਣ ਚੱਲ ਫਿਰ ਆਪਾਂ ਕਿਸੇ ਦਿਨ ਬਣਾਉਂਦੇ ਹਾਂ ਪ੍ਰੋਗਰਾਮ ਦਿੱਲੀ ਦਾ ਨਾ ਦਿੱਲੀ ਦਾ ਪ੍ਰੋਗਰਾਮ ਬਣਾਉਣਾ ਜੀ ਬਾਕੀ ਆਹ ਪੁਲਿਸ ਪ੍ਰਸ਼ਾਸਨ ਆ ਜਿਹੜਾ ਜੀ ਬਹੁਤ ਪਰੇਸ਼ਾਨ ਕਰਦਾ ਜੀ ਕਿਸਾਨਾਂ ਦੇ ਡੰਡਾ ਫਰਾਉਂਦਾ ਆਹ ਨਵਦੀਪ ਤੇ ਦੇਖਿਆ ਜੀ ਚੰਡੀਗੜ੍ਹ ਕਿਵੇਂ ਆਪਣੇ ਡੰਡਾ ਚੱਲਿਆ ਜੀ ਉਦਣ ਪਾਣੀ ਦੀਆਂ ਵਿਛਾੜਾਂ ਹੋਈਆਂ ਨੇ ਇੱਕ 12-13 ਸਾਲ ਦਾ ਲੜਕਾ ਜੀ ਹੁਣ ਆਪਣੀ ਤਾਂ ਉਮਰ ਲੰਘੀ ਹੋਈ ਆ ਜੀ 40-45 ਸਾਲ ਦੇ ਹੋ ਗਏ ਹਾਂ ਉਹ ਮੁੰਡੇ ਦਾ ਜਜ਼ਬਾ ਦੇਖ ਉਹਦਾ ਛੋਟਾ ਜਿਹਾ 12-13 ਸਾਲ ਦਾ ਮੁੰਡਾ ਦੇਖੋ ਜੀ ਕਿੰਨਾ ਜਜ਼ਬਾਤੀ ਬੱਸ ਦੇ ਵਿੱਚ ਬੈਠਾ ਵੀ ਕੀ ਕਹਿੰਦਾ ਇਹ ਪੁਲਿਸ ਵੈਨ 'ਚ ਦਾ ਉਹ ਅਰੈਸਟ ਕਰਿਆ ਮੈਨੂੰ ਕੁਛ ਵੀ ਹੋ ਜਾਵੇ ਚਾਹੇ ਮੇਰੀ ਮੌਤ ਹੋ ਜਾਵੇ ਪਰ ਮੈਨੂੰ ਲੈ ਕੇ ਜਾਣਗੇ ਤਾਂ ਕਿਸਾਨ ਲੈ ਕੇ ਜਾਣਗੇ ਦੱਸੋ ਉਹਦੇ ਕਿੰਨੇ ਛੋਟੇ ਜੀ 12-13 ਸਾਲ ਦੀ ਉਮਰ ਹੋਣੀ ਆ ਉਹਦੀ ਉਹਦਾ ਮੁੰਡੇ ਦੇ ਜਜ਼ਬੇ ਨੂੰ ਸਲਾਮ ਆ ਬਹੁਤ ਵਧੀਆ ਚਲੋ ਇੱਕ ਨੇ ਦੋ ਸਾਥ ਸਾਰੇ ਇਕੱਠੇ ਹੋ ਕੇ ਆਪਾਂ ਨੂੰ ਵੱਧ ਤੋਂ ਵੱਧ ਉੱਥੇ ਪਹੁੰਚਣਾ ਚਾਹੀਦਾ ਕਿਉਂ ਕਿਸਾਨਾਂ ਦਾ ਇਕੱਲਿਆਂ ਦਾ ਕੰਮ ਨਹੀਂ ਹੈਗਾ ਇਹ ਸਾਰੇ ਪੰਜਾਬਦਾਰ ਜਿਨ੍ਹਾਂ ਦੇ ਜ਼ਮੀਨ ਨਹੀਂ ਕਈ ਬੰਦੇ ਕਹਿੰਦੇ ਸਾਡੇ ਕੋਲ ਜ਼ਮੀਨ ਨਹੀਂ ਇਹ ਭਰਾ ਉਹ ਬਗੈਰ ਜ਼ਮੀਨਾਂ 'ਤੇ ਵੀ ਆਪਾਂ ਨੂੰ ਘਾਟਾ ਹੀ ਪੈਣਾ ਜੇ ਕਾਨੂੰਨ ਪਾਸ ਹੋਊਗੇ ਆ ਦੇਖ ਲਓ ਜੀ ਮੁੱਗੀ ਮਸਰੀ 80 ਰੁਪਇਆ ਉਹਦੀ 120 ਰੁਪਏ ਹੋ ਗਏ ਜੀ ਹੁਣ ਜਿਹਦੇ ਕੋਲ ਹੈ ਹੀ ਨਹੀਂ ਕੁਛ ਉਹਨੇ ਵੀ ਬੁੱਲ ਲੈ ਕੇ ਖਾਣਾ ਹਾਂ ਦਿਹਾੜੀ ਵਾਲਾ ਬੰਦਾ ਕੀ ਕਰੂਗਾ ਮਹਾਜਨ ਦੁਕਾਨਦਾਰ ਆ ਕਿਹੜੇ ਘਰਾਂ 'ਚ ਵਿਚਾਰੇ ਸ਼ਹਿਰਾਂ 'ਚ ਰਹਿੰਦੇ ਨੇ ਸਾਡੇ ਵੀਰ ਸਾਰੇ ਉਹਨਾਂ ਨੇ ਵੀ ਤਾਂ ਹੁਣ ਹਰੇਕ ਚੀਜ਼ ਮੁੱਲ ਲੈਣੀ ਆ ਜੀ ਹਰੇਕ ਚੀਜ਼ ਦੀ ਮਹਿੰਗਾਈ ਹੋ ਗਈ ਜੀ ਬਹੁਤ ਮਹਿੰਗਾਈ ਹੋ ਗਈ ਜੀ 70 ਰੁਪਏ ਤੋਂ ਜੀ ਦੇਖ ਲਓ 103 ਰੁਪਏ ਹੋ ਗਿਆ ਡੀਜ਼ਲ ਮਹਿੰਗਾ ਹੋ ਗਿਆ ਡੀਜ਼ਲ ਮਹਿੰਗਾ ਹੋ ਗਿਆ ਜੀ ਸਾਰੀ ਚੀਜ਼ ਦੀ ਜਿਹੜੀ ਮੋਦੀ ਸਰਕਾਰ ਤੇਲ ਸਰੋਂ ਦਾ ਮਹਿੰਗਾ ਹੋ ਗਿਆ ਮੋਦੀ ਸਰਕਾਰ ਜਦ ਤੋਂ ਆਈ ਆ ਜੀ ਸਾਰੀ ਚੀਜ਼ ਮਹਿੰਗੀ ਹੋ ਗਈ ਮੋਦੀ ਤਾਂ ਹੁਣ ਪੇਟ ਵਾਲੇ ਆਪਾਂ ਨੂੰ ਤਰਫਾ ਰਿਹਾ ਵੀ ਇਹ ਕਿਸਾਨ ਮੋਰਚਾ ਜਿਹੜਾ ਦਿੱਲੀ ਦੇ ਉੱਠ ਜਾਵੇ ਮਹਿੰਗਾਈ ਦੇ ਕਾਰਨ ਉੱਠ ਜਾਵੇ ਜੇ ਪਰ ਜਿਉਂ ਜਿਉਂ ਇਹ ਮਹਿੰਗਾਈ ਕਰੀ ਜਾਂਦਾ ਉੱਥੇ ਕੰਮ ਸਮਾਂ ਹੋਰ ਵਧੀ ਜਾਂਦਾ 2014 ਦੇ ਵਿੱਚ ਜੀ ਮੈਂ ਸਰਵੇਖਣ ਦੇਖਿਆ ਜੀ 2014 ਦੇ ਵਿੱਚ ਜਦੋਂ ਮਨਮੋਹਨ ਸਿੰਘ ਦੀ ਸਰਕਾਰ ਸੀਗੀ ਉਦੋਂ 70 ਰੁਪਏ ਪੈਟਰੋਲ ਸੀਗਾ ਜੀ ਫਿਰ 390 ਰੁਪਏ ਸਿਲੰਡਰ ਸੀਗਾ ਤੇ ਭਾਜਪਾ ਵਰਕਰ ਦੀ ਜਿਹੜੇ ਮੋਦੀ RSS ਮੋਦੀ ਆ ਜਿਹੜੇ ਸਿਆਪਾ ਕਰਦੇ ਸੀ ਸੜਕਾਂ ਦੇ ਨੰਗੇ ਹੋ ਕੇ ਕਰਦੇ ਸੀ ਕਦੇ ਕੁਛ ਕਰਦੇ ਸੀ ਕਦੇ ਕੁਛ ਕਰਦੇ ਸੀ ਵੀ ਮਹਿੰਗਾਈ ਜ਼ਿਆਦੇ ਆ ਮਹਿੰਗਾਈ ਹੋ ਗਈ 70 ਰੁਪਏ ਪੈਟਰੋਲ ਨੂੰ ਇਸ ਟਾਈਮ ਜੀ 103 ਰੁਪਏ ਪੈਟਰੋਲ ਆ ਜੀ ਕੋਈ ਬੋਲ ਨਹੀਂ ਰਿਹਾ ਜੀ ਅੱਜ ਕਿੱਥੇ ਸੁੱਤੇ ਪਏ ਆ ਉਹ ਤੇ ਡੀਜ਼ਲ 92 ਰੁਪਏ ਹੋ ਗਿਆ ਜੀ ਕੋਈ ਬੋਲ ਨਹੀਂ ਰਿਹਾ ਜੀ ਉਦੋਂ ਭਾਜਪਾ ਵਾਲੇ 70 ਰੁਪਏ ਨੂੰ ਰੌਲਾ ਪਾਉਂਦੇ ਸੀ ਸਿਆਪੇ ਕਰਦੇ ਸੀਗੇ ਪ੍ਰਦਰਸ਼ਨ ਕਰਦੇ ਸੀਗੇ ਮਹਿੰਗਾਈ ਬਹੁਤ ਹੋ ਗਈ ਫਿਰ ਅੱਜ ਕਿੱਥੇ ਆ ਉਹ ਅੱਜ ਹੁਣ ਬੈਠੇ ਜੀ ਸਾਰੇ ਅੱਜ ਕੋਈ ਨਹੀਂ ਬੋਲਦਾ ਜੀ ਹੁਣ ਆਪਣੇ ਘਰਾਂ ਦੇ ਵਿੱਚ ਬੈਠੇ ਨੇ ਹੁਣ ਵੱਧ ਤੋਂ ਵੱਧ ਇਹੀ ਇੱਕ ਰੱਖਿਓ ਵੀ ਹੁਣ ਬਸ ਵੋਟਾਂ ਦਾ ਆ ਗਿਆ ਟਾਈਮ ਨੇੜੇ ਹੁਣ ਵਿਕਿਓ ਨਾ ਬਸ ਆਪਣੇ ਕੋਲ ਇੱਕੇ ਮੁੱਦਾ ਜੀ ਆਪਣੀ ਵੋਟ ਆ ਜਿਹੜੀ ਹਾਂ ਬਸ ਇੱਕ ਇਹੀ ਵੋਟ ਨਾਲ ਇਨਸਾਫ ਲੈ ਸਕਦੇ ਇਹ ਆਪਣੇ ਕੋਲ ਇੱਕੋ ਹੱਲ ਆ ਬਸ ਆਪਾਂ ਹੋਰ ਕੋਈ ਹੱਲ ਨਹੀਂ ਕਿਸੇ ਜ਼ਬਰਦਸਤੀ ਇੱਕ ਵੋਟ ਦੀ ਆਪਣਾ ਹੱਕ ਆਪਣੇ ਕੋਲ ਵੀ ਜਿਹੜਾ ਆਪਾਂ ਆਪਣੀ ਮਨਮਰਜ਼ੀ ਗੱਲ ਪਾ ਸਕਦੇ ਹਾਂ ਹੋਰ ਆਪਣੇ ਕੋਲ ਕੋਈ ਹੱਕ ਨਹੀਂ ਹੈਗਾ ਭਰਾਵੋ ਵੋਟ ਨਾਲੇ ਇਨਸਾਫ ਲੈ ਸਕਦਾ ਜੀ ਵੋਟ ਨਾਲੇ ਆਪਾਂ ਸਰਕਾਰ ਬਦਲ ਸਕਦੇ ਹਾਂ ਜੀ ਹੋਰ ਤਾਂ ਆਪਾਂ ਕੁਛ ਨਹੀਂ ਕਰ ਸਕਦੇ ਜੀ ਹਾਂ ਆਪਾਂ ਰੋਸ ਪ੍ਰਦਰਸ਼ਨ ਕਰਦੇ ਹਾਂ ਜੀ ਪੁਲਿਸ ਡੰਡੇ ਮਾਰਦੀ ਆ ਜੀ ਕੋਈ
बैठे रहिंदे जी हुण सानू 2 घंटे दे विच विच दिल्ली चो बाहर निकले आउंदे आ असीं नहीं असीं दिहाड़ी दिहाड़ी लग जांदी साडी दिल्ली चो निकलने वास्ते जे मशीनां पर जांदे आ ना उधर एमपी महाराष्ट्र हरेक चौंक दे पुलिस वाला 500 रुपया लैंदा जी हरेक चौंक दे पुलिस वाला 500 रुपया लैंदा जी दिल्ली हुण तां बहुत सुविधा हुण नहीं हुण बहुत सुविधा हुण तां जी बस किसान दा ही होणा चाहीदा भला बस किसान दी रब सुण लवे रब दा वी साथ आ तां ही धरना इन्ना लंबा हो गया जी मां साथ तां वीर रब दा पूरा है सिर ते पूरा हाथ आ जी ਪਰ ਮੋਦੀ ਸਰਕਾਰ ਨੇ ਤਾਂ ਬਹੁਤ ਜ਼ੋਰ ਲਾਇਆ ਵੀ ਧਰਨਾ ਚੱਕਿਆ ਜਾਵੇ ਉਹਨਾਂ ਨੇ ਤਾਂ ਕੋਈ ਕਸਰ ਨਹੀਂ ਛੱਡੀ ਹੈਗੀ ਧਰਨਾ ਚੱਕਣ 'ਚ ਬਹੁਤ ਬਹੁਤ ਕੁਛ ਕੀਤਾ ਜੀ ਲਾਈਟ ਬੰਦ ਕਰਤੀ ਕਿਤੇ ਪਾਣੀ ਬੰਦ ਕਰਤਾ ਜੀ ਬਾਕੀ ਮਾਲਕ ਦੀ ਕਿਰਪਾ ਲੰਗਰ ਉਕੜੇ ਚੱਲ ਰਹੇ ਨੇ ਸਭ ਕੁਛ ਹੋ ਰਿਹਾ ਜੀ ਲੰਗਰਾਂ ਦਾ ਅੰਤੇ ਕੋਈ ਨਹੀਂ ਗੁਰੂ ਨਾਨਕ ਦੀ ਕਿਰਪਾ ਨਾਲ ਪੂਰਾ ਪੂਰੇ ਜ਼ੋਰਾਂ ਪਰ ਲੰਗਰ ਚੱਲਦੇ ਆ ਜਾਣਾ ਜੀ ਆਪਾਂ ਨੇ ਸਾਰਿਆਂ ਨੇ ਜੀ 10-12 ਦਿਨ ਲਾ ਕੇ ਆਉਣੇ ਜੀ ਬਾਰਿਸ਼ ਹੋ ਅਸੀਂ ਜਾਣਾ ਹੈ ਅਸੀਂ ਪਹੁੰਚਾਂਗੇ ਹੁਣ ਜ਼ਰੂਰ ਹੁਣ ਆਪਾਂ ਚੱਲੀਏ ਤੁਹਾਨੂੰ ਉੱਥੇ ਜਾ ਕੇ ਵੀਡੀਓ ਵੀ ਬਣਾਵਾਂਗੇ ਸਾਰਾ ਦਿਖਾਵਾਂਗੇ ਵੀਡੀਓ ਰਾਈ ਉੱਥੇ ਵੀ ਸਾਰੀ ਗੱਲਬਾਤ ਕਰਾਂਗੇ ਜਾ ਕੇ ਚਲੋ ਠੀਕ ਹੈ ਜੀ ਹੁਣ ਸਾਡੀ ਵੀਡੀਓ ਇੱਥੇ ਤੱਕ ਸੀ ਵੀਡੀਓ ਸਾਡੇ ਚੈਨਲ ਨੂੰ ਸਬਸਕ੍ਰਾਈਬ ਸ਼ੇਅਰ ਜ਼ਰੂਰ ਕਰ ਦਿਆ ਕਰੋ ਨਵਾਂ ਨਵਾਂ ਚੈਨਲ ਆ